ਧਰਮਣਾ ਤੇਰੇ ਨਾਲ ਹੋਲੀ ਖੇਡ ਕਿਹੜਾ ਬਾਈ ਨਜ਼ਾਰਾ ਆ ਗਿਆ, ਕੋਈ ਭਰਜਾਈ ਨੀ ਸਾਡੀ, ਸਾਰਿਆਂ ਦੀਆਂ ਗੱਲਾਂ ਲਾਲ ਕਰਤੀਆਂ। ਉਹ ਸਹੀ ਕਹਿੰਦਾ ਗੋਪੀ ਬਾਈ, ਸੱਚੀ ਅੱਜ ਤਾਂ ਨਜ਼ਾਰਾ ਹੀ ਆ ਗਿਆ। ਚਲੋ ਯਾਰ ਬਥੇਰਾ ਹੋ ਗਿਆ ਫਣਸ਼ਣ, ਚੱਲੀਏ ਮੈਂ ਨਾਥਨ ਦੀ ਪਾਰਟੀ ਦਾ ਇੰਤਜ਼ਾਮ ਵੀ ਕਰਨਾ ਫਿਰ। ਓ ਬਾਈ ਪਾਰਟੀ ਦਾ ਕੀ ਫਿਕਰ ਕਰਦਾ ਬਾਈ ਦੇ ਹੁੰਦੇ, ਬਾਈ ਨੇ ਤੜਕੇ ਦਾ ਇੰਤਜ਼ਾਮ ਕਰਿਆ ਪਾਰਟੀ ਦਾ ਤਾਂ। ਇਹ ਲੱਗਦਾ ਭਰਜਾਈ ਤੋਂ ਡਰਦਾ, ਘਰੇ ਜਾਣ ਦੀ ਤਾਂ ਹੀ ਕਾਲੀ ਆ ਇਹਨੂੰ। ਨਵਾਂ ਨਵਾਂ ਵਿਆਹ ਡਰੂਗਾ ਤੇ ਸਹੀ, ਹਜੇ ਹੁਣ ਤਾਂ ਹੋਲੀ ਖੇਡ ਕੇ ਆਏ ਆ, ਜੇ ਕਹੇ ਤਾਂ ਦੁਬਾਰੇ ਚੱਲ ਵੜਦੇ ਆ। ਓ ਨਹੀਂ ਓ ਗੋਪੀ, ਹਾਲੇ ਤਾਂ ਇੱਕ ਭਰਜਾਈ ਰਹਿੰਦੀ ਆ। ਕਿਹੜੀ ਬਾਈ? ਚਲੋ ਫਿਰ ਦੇਰ ਕਾਹਨੂੰ ਲਾਈ ਆ, ਚਲੋ ਫਿਰ। ਬਈ ਇਹਨਾਂ ਨੇ ਬਹੁਤ ਚੱਕੀ ਆ। ਉਹ ਚੱਕਣੀ ਆ ਵੱਡਿਆਂ ਘਰਾਂ ਦੀਆਂ ਵੱਡੀਆਂ ਮਿਰਚਾਂ। ਉਹ ਕੋਈ ਗੱਲ ਨੀ, ਹਟ ਜਾਣਗੇ ਜਦੋਂ ਟੱਕਰ ਗਏ ਅਗਲੇ ਬਗਾਨੇ ਪੁੱਤ ਬਰੋਬਰ ਦੇ। ਸਹੀ ਆ ਬਈ, ਸਹੀ ਆ। ਭਾਬੀ ਜੀ ਘਰੇ ਹੋ? ਉਹ ਅਸੀਂ ਭਾਬੀ ਉਹ ਤੋਂ ਕੀ ਕਰਾਉਣਾ, ਅੱਜ ਹੋਲੀ ਆ, ਅਸੀਂ ਤਾਂ ਰੰਗ ਲਾਉਣ ਆਏ ਆ, ਉਹ ਵੀ ਤੁਹਾਡੇ। ਉਹ ਅੱਜ ਬਾਹਲੀ ਹੋਲੀ ਖੇਡੀ ਲੱਗਦੀ ਆ, ਉਹ ਕੌਣ ਲਾ ਗਿਆ ਰੰਗ ਤੇਰੇ? ਤੁਹਾਡਾ ਦੋਸਤ ਆਇਆ ਸੀਗਾ ਜੀਤਾ, ਉਹ ਲਾ ਕੇ ਗਿਆ ਰੰਗ। ਉਸ ਤੋਂ ਬਾਅਦ ਪਤਾ ਨਹੀਂ ਕਿਹਨੇ ਕਿਹਨੇ ਰੰਗ ਲਾਇਆ, ਪਤਾ ਨਹੀਂ ਮੈਂ ਕਿਹਦੀ ਕਿਹਦੀ ਭਾਬੀ ਲੱਗਦੀ ਹਾਂ, ਹਰ ਕੋਈ ਰੰਗ ਲਾਉਣ ਆ ਜਾਂਦਾ। ਉਹ ਤਿਆਰ ਹੀ ਰੰਗ ਲਾਉਣ ਲਈ ਹੁੰਦਾ, ਐਵੇਂ ਨਹੀਂ ਗੁੱਸਾ ਕਰੀਦਾ ਹੁੰਦਾ, ਉਹ ਇਹਦੇ ਨਾਲ ਆਪਸੀ ਪਿਆਰ ਵੱਧਦਾ, ਉਹ ਮਸਾਂ ਤਾਂ ਸਾਲ ਪਿੱਛੋਂ ਤਿਉਹਾਰ ਆਉਂਦਾ ਇਹ। ਜੀ ਤੁਸੀਂ ਤਾਂ ਬਾਲੇ ਭੋਲੇ ਹੋ, ਤੁਹਾਨੂੰ ਨਹੀਂ ਪਤਾ ਲੋਕ ਕਿਹੜਾ ਪਿਆਰ ਵਧਾਉਂਦੇ ਆ। ਜੀਤੇ ਦੇ ਘਰੋਂ ਵੀ ਤੁਹਾਡੀ ਭਰਜਾਈ ਲੱਗਦੀ ਆ, ਤੁਸੀਂ ਤਾਂ ਕਦੇ ਗਏ ਨਹੀਂ ਰੰਗ ਲਾਉਣ। ਲੈ ਇਹ ਬੜੀ ਗੱਲ ਹੈ, ਮੈਂ ਹੁਣੀ ਜਾਣਾ ਅਤੇ ਲਾ ਕੇ ਆਉਣਾ ਆਪਣੀ ਭਰਜਾਈ ਦੇ ਰੰਗ।
ਭਾਬੀ ਜੀ। ਜਾਤੀ ਕੋੜ ਕਰ ਲਈ ਸਤੀਰਾਂ ਨੂੰ ਜੱਫੇ ਨਾ ਇਹਦੀ ਹਿੰਮਤ ਕਿਵੇਂ ਹੋਈ ਤੇਰੇ ਰੰਗ ਲਾਉਣ ਦੀ ਜਿਵੇਂ ਤੇਰੀ ਹਿੰਮਤ ਹੋਈ ਇਹਦੀ ਘਰ ਵਾਲੀ ਦੇ ਰੰਗ ਲਾਉਣ ਦੀ ਮੈਨੂੰ ਸਾਰਾ ਕੁਝ ਦੱਸਤਾ ਦੀਪ ਨੇ ਵੀ ਤੂੰ ਕਿਵੇਂ ਰੰਗ ਲਾ ਕੇ ਆਇਆ ਇਹਨੂੰ ਮੈਂ ਹੀ ਕਿਹਾ ਸੀ ਆਪਣੇ ਰੰਗ ਲਾਉਣ ਲਈ ਵੀ ਤੈਨੂੰ ਵੀ ਤਾਂ ਪਤਾ ਲੱਗੇ ਜਦੋਂ ਆਪਣੇ ਘਰ ਅੱਗ ਲੱਗਦੀ ਤਾਂ ਕਿੰਨਾ ਸੇਕ ਲੱਗਦਾ ਬਈ ਮੇਰਾ ਕੋਈ ਗਲਤ ਮਕਸਦ ਨਹੀਂ ਸੀ ਪਰ ਤੇਰਾ ਮਕਸਦ ਬਿਲਕੁਲ ਗਲਤ ਸੀ ਆਹ ਦਿਨ ਤਿਉਹਾਰ ਹੁੰਦੇ ਆਪਸੀ ਪਿਆਰ ਵਧਾਉਣ ਲਈ ਉਹ ਨਾ ਕਿ ਆਪਸੀ ਪਿਆਰ ਖਤਮ ਕਰਨ ਲਈ ਆਹ ਤੇਰੇ ਵਰਗੇ ਲੋਕਾਂ ਕਰਕੇ ਨਾ ਆ ਦਿਨ ਤਿਉਹਾਰ ਬਦਨਾਮ ਹੋ ਰਹੇ ਨੇ ਜੇ ਰੰਗ ਲਾਉਣ ਦੀ ਹਿੰਮਤ ਰੱਖਦੇ ਹੋ ਨਾ ਤਾਂ ਲਵਾਉਣ ਦੀ ਵੀ ਰੱਖਿਆ ਕਰੋ ਕਿਸੇ ਲਈ ਗਲਤ ਸੋਚਣਾ ਗਲਤ ਕਹਿਣਾ ਤੇ ਕਰਨਾ ਬਹੁਤ ਸੌਖਾ ਹੁੰਦਾ ਇਹਨੂੰ ਆਪਣੇ ਤੇ ਹਟਾਉਣਾ ਬਹੁਤ ਔਖਾ ਕਰ ਮੈਨੂੰ ਮਾਫ਼ ਕਰ ਦੇ ਮੇਥੋਂ ਬਹੁਤ ਵੱਡੀ ਗਲਤੀ ਹੋ ਗਈ ਮਾਫ਼ੀ ਮੈਥੋਂ ਨਹੀਂ ਇਹ ਤੋਂ ਮੰਗੋ ਬਈ ਮੈਨੂੰ ਮਾਫ਼ ਕਰ ਦੇ ਮੈਂ ਆਪਦੇ ਕੀਤੇ 'ਤੇ ਬਹੁਤ ਸ਼ਰਮਿੰਦਾ ਮੈਨੂੰ ਤਾਂ ਆਪਣੇ ਆਪ ਤੋਂ ਸ਼ਰਮ ਮਹਿਸੂਸ ਹੋ ਰਹੀ ਆ ਉਹ ਮੈਂ ਕੌਣ ਹੁੰਦਾ ਤੈਨੂੰ ਮਾਫ਼ ਕਰਨ ਵਾਲਾ ਉਹ ਤੈਨੂੰ ਤਾਂ ਰੱਬ ਹੀ ਮਾਫ਼ ਕਰੇ ਚੰਗਾ ਭਾਬੀ